ਸਤਿ ਸ਼੍ਰੀ ਅਕਾਲ ਜੀ, ਮੈਂ ਮਨਵੀਰ ਸਿੰਘ, ਮੈਨੇਜਿੰਗ ਡਾਇਰੈਕਟਰ ਸਿਟੀ ਗਰੁੱਪ ਆਫ ਇੰਸਟੀਟਿਊਸ਼ਨਸ। ਦੋ ਬੋਤਲ ਰੋਜ਼ ਕਾ ਇੱਕ ਕੈਂਪੇਨ ਚਲਾਇਆ ਜਾ ਰਿਹਾ ਬਾਏ ਮਿਸਟਰ ਪਕਪਕ ਦੀਪਕ। ਬੜਾ ਇੱਕ ਨੋਬਲ ਇੱਕ ਚੈਲੰਜ ਹੈ, ਬੜਾ ਅੱਛਾ ਕੌਜ਼ ਹੈਗਾ। ਬਹੁਤ ਗਰਮੀ ਪੈ ਰਹੀ ਹੈਗੀ ਹੈ, ਹਿਊਮਿਡਿਟੀ ਬਹੁਤ ਜ਼ਿਆਦਾ ਹੈਗੀ ਹੈ, ਖਾਸ ਕਰਕੇ ਜਿਹੜੇ ਕੰਸਟਰਕਸ਼ਨ ਵਰਕਰਸ ਜਾਂ ਰਿਕਸ਼ਾ ਪੁਲਰਸ, ਹੋਰ ਜਿਹੜੇ ਮਿਹਨਤ ਇੰਨੀ ਕਰਦੇ ਹੈਗੇ ਆ, ਸਾਡੇ ਜਿੰਨੇ ਵੀ ਫਰੈਂਡਸ ਹੈਗੇ ਆ ਉੱਠਦੇ ਆ, ਪਾਣੀ ਪਿਆਉਣਾ ਪੁੰਨ ਦਾ ਕੰਮ ਹੈਗਾ। ਸਿਟੀ ਗਰੁੱਪ ਇਸ ਸ਼ਬੀਲ ਵਗੈਰਾ ਤਾਂ ਕਾਫੀ ਕੁਛ ਲਾਉਂਦਾ ਰਹਿੰਦਾ, ਬਟ ਆਈ ਵਾਂਟ ਟੂ ਟੇਕ ਦਿਸ ਚੈਲੰਜ। ਪਕਪਕ ਦੀਪਕ ਨੇ ਕਿਹਾ ਸੀਗਾ ਯੂ ਹੈਵ ਟੂ ਟੇਕ ਦਿਸ ਚੈਲੰਜ, ਆਮ ਟੇਕਿੰਗ ਇਟ। ਤੇ ਚੱਲਦੇ ਹਾਂ ਜੀ, ਦੇਖਦੇ ਹਾਂ ਕਿਹਨੂੰ ਅੱਜ ਆਪਾਂ ਪਾਣੀ ਪਿਆ ਸਕਦੇ। ਪਾਣੀ ਤੁਹਾਰੇ ਲਈ, ਗਰਮੀ ਬਹੁਤ ਹੈ ਨਾ, ਠੰਡਾ ਨਹੀਂ ਹੋਣਾ ਚਾਹੀਦਾ, ਜਿੱਦਾਂ ਕਿ ਗਰਮੀ ਜਿੱਤਣੀ ਹੋ ਅੱਛਾ ਹੋਵੇ। ਪਾਣੀ ਪੀਓ। ਦੋ ਬੋਤਲ ਰੋਜ਼ ਕਾ ਚੈਲੰਜ ਜੋ ਕਿ ਪਕਪਕ ਦੀਪਕ ਨੇ ਦਿੱਤਾ ਸੀਗਾ, ਮੈਂ ਪੂਰਾ ਤਾਂ ਕਰ ਲਿਆ, ਬਟ ਮੈਂ ਚਾਹੁੰਦਾ ਕਿ ਇਹ ਮੈਂ ਰੋਜ਼ ਕਰਾਂ ਔਰ ਮੈਂ ਰੋਜ਼ ਕਰੂੰਗਾ। ਔਰ ਮੈਂ ਸਾਰਿਆਂ ਨੂੰ ਰਿਕੁਐਸਟ ਕਰਦਾ ਕਿ ਆਪਾਂ ਪਕਪਕ ਦੀਪਕ ਦੇ ਇਸ ਚੈਲੰਜ ਐਕਸੈਪਟ ਕਰੀਏ, ਅਤੇ ਰੋਜ਼ਾਨਾ ਕੋਈ ਬਹੁਤ ਵੱਡੀ ਗੱਲ ਨਹੀਂ, ਦੋ ਬੋਤਲ ਕਿਸੇ ਉਸ ਬੰਦੇ ਨੂੰ ਪਿਆਈਏ ਜਿਹੜਾ ਕਿ ਸੜਕ 'ਤੇ ਖੜ੍ਹੇ ਹੋ ਕੇ ਕੰਮ ਕਰ ਰਿਹਾ ਗਰਮੀ ਦੇ ਵਿੱਚ, ਇੰਨੀ ਹਿਊਮਿਡ ਵੈਦਰ ਦੇ ਵਿੱਚ। ਸੋ ਪਲੀਜ਼ ਆਈ ਰਿਕੁਐਸਟ ਐਵਰੀ ਵਨ ਟੂ ਗੋ ਫੋਰ ਦਿਸ ਕੈਂਪੇਨ, ਐਂਡ ਆਈ ਵਿਸ਼ ਪਕਪਕ ਦੀਪਕ ਆਲ ਦ ਬੈਸਟ।